ਟ੍ਰੇਨ ਦੀ ਸ਼ਾਈਨਿੰਗ ਚਮਕ ਵੀ ਚੰਗੀ ਹੈ ਵੀ ਸਿਹਤਮੰਦ ਦੇ ਕਾਲੇ ਥਣ ਲੱਗੇ ਨੇ ਮਾਸ਼ਾਅੱਲਾ ਜੀ ਟੋਰ ਵੀ ਦੋਸਤਾਂ ਵੇਖਣੀ ਹੈ ਸੁਬਾਹ ਦੂਸਰਾ ਸੋਹਣਾ ਲੰਮੀ ਟੋਰ ਲਿਆ ਬਾਈ ਜ਼ਰਾ ਦਿਨ ਕਿੰਨੀ ਲੈ ਰਹੀ ਹੈ ਇਹ ਵੀ ਤਕਰੀਬਨ 8-9 ਦਿਨ ਹੁੰਦੀ ਬਾਈ ਇੱਥੇ ਖਿਲਾ ਰਹੇ ਜ਼ਰਾ ਮਾਸ਼ਾਅੱਲਾ ਜੀ ਨਫਾਸਤ ਵੇਖ ਲੈਣੀ ਹੈ ਖੂਬਸੂਰਤੀ ਚੈੱਕ ਕਰਨੀ ਹੈ ਸ਼ਾਨਦਾਰ ਚੀਜ਼ ਦੇ ਨੰਬਰ ਆ ਗਈ ਹੈ 3 ਤੇ ਜ਼ਿੰਦਾਬਾਦ ਪਹਿਲਨ ਤੇ ਸਾਊ ਸਾਰੀਆਂ ਸਭ ਤੋਂ ਵੱਡੀ ਗੱਲ ਹੈ ਵੀ ਚਾਰਦਾਂ ਦੇ ਮਾਸ਼ਾਅੱਲਾ ਜੀ ਚਿਹਰਾ ਵੀ ਦੋਸਤਾਂ ਵੇਖ ਲੈਣਾ ਪ੍ਰਿੰਟ ਦੀ ਸ਼ਾਈਨਿੰਗ ਚਮਕ ਦੀ ਵੀ ਚੰਗੀ ਹੈ ਕੱਦ ਵੀ ਚੰਗਾ ਰਵੇਲ ਵੀ ਕਾਫੀ ਸੋਹਣੇ ਦੋਹਰੇ ਥਣ ਲੱਗੇ ਨੇ ਹਲਕਾ ਜਿਹਾ ਬਾਈ ਟੁਰ ਕੇ ਖੜੇ ਹੋ ਜਰਾ ਠੀਕ ਹੈ ਜੀ ਨਸਲ ਕੀ ਜੇ ਜੀ ਡੱਚ ਤੇ ਚੋਲਸਤਾਨੀ ਕਲਾਸ ਕਾਦਾਵਰ ਪਹਿਲਵਾਨ ਪਹਿਲਨ ਚਾਰ ਦੰਦ ਮਾਸ਼ਾਅੱਲਾ ਜੀ ਹੈ ਵੀ ਸਾਊਦ ਅਸਲਾਮੁਅਲੈਕੁਮ ਸਜਣੋ ਤੇ ਬੇਲੀਓ ਉਮੀਦ ਕਰਨਾ ਕਿ ਸਾਰੇ ਦੋਸਤ ਅਹਿਬਾਬ ਅੱਲਾਹ ਪਾਕ ਦੇ ਫਜ਼ਲ ਤੇ ਕਰਮ ਦੇ ਨਾਲ ਹੈਰੀਅਤ ਨਾਲ ਹੁੰਦੇ ਅੱਜ ਦਿਨ ਚ ਜੁਮੇਰਾਤ ਦਾ ਤੇ ਇਸ ਟਾਈਮ ਫਹਰੇ ਸਿਆਲਕੋਟ ਸਿਆਲਕੋਟ ਦੇ ਨਾਮਵਰ ਤੇ ਨੌਜਵਾਨ ਵਪਾਰੀ ਮਲਕ ਰਹਿਮਾਨ ਸਾਹਿਬ ਦੇ ਡੇਰੇ ਤੇ ਮੌਜੂਦ ਆ ਤੇ ਮਾਸ਼ਾਅੱਲਾ ਜੀ ਬਾਈ ਰਹਿਮਾਨ ਸਾਹਿਬ ਮਿਹਨਤ ਕਰਕੇ ਦੋਸਤਾਂ ਵਾਸਤੇ 4 ਖੂਬਸੂਰਤ ਟਾਪ ਕਲਾਸ ਅਸਲੀ ਤੇ ਨਸਲੀ ਸ਼ੋਕੀਆ ਜਾਨਵਰ ਲੈ ਕੇ ਆਏ ਨੇ ਕਮ ਅਜ਼ ਕਮ ਕੀਮਤ ਹੈ ਜੀ 2,60,000 ਸਾਰੇ ਜਾਨਵਰਾਂ ਦੀ ਤਸੱਲੀ ਕਰਵਾਉਂਦੇ ਆ ਤੇ ਉਹਨਾਂ ਦਾ ਜਿਹੜਾ ਰੇਟ ਹੈ ਕੀਮਤ ਹੈ ਉਹ ਵੀ ਮਲੂਮ ਕਰਨੇ ਆ ਬਾਈ ਰਹਿਮਾਨ ਸਾਹਿਬ ਆਓ ਜੀ ਸਾਹਮਣੇ ਇਹ ਤੋਹਫੇ ਦੇ ਸਾਹਮਣੇ ਆਉਣਾ ਜੀ ਜੀ ਅਸਲਾਮੁ ਅਲੈਕੁਮ ਵਾਲੇਕੁਮ ਸਲਾਮ ਜੀ ਬਾਈ ਰਹਿਮਾਨ ਸਾਹਿਬ ਕੀ ਹਾਲ ਹੈ ਠੀਕ ਹੋ ਠੀਕ ਠਾਕ ਬਾਈ ਜਨਾਬ ਅੱਲਾਹ ਪਾਕ ਦਾ ਬੜਾ ਸ਼ੁਕਰ ਉਹਦੀ ਜ਼ਾਤ ਦਾ ਬੜਾ ਕਰਮ ਹੈ ਸਿਲਸਿਲਾਵਾਰ ਵੀਡੀਓ ਵਿੱਚ ਸ਼ੋਅ ਕਾ ਚੱਕਰੋਂ ਆਉਂਦੇ ਹੋ ਜਾਨਵਰ ਅੱਜ ਵੀ ਮਾਸ਼ਾਅੱਲਾ ਜੀ ਅਸਲੀ ਤੇ ਨਸਲੀ ਨੇ ਮਾਲ ਸ਼ਾਟ ਹੈ ਜਾਨਵਰ ਤੁਹਾਡੇ ਕੋਲ ਵੀ 4 ਨੇ ਦੋਸਤਾਂ ਨੂੰ ਫਿਰ ਆਪਣਾ ਤੇ ਆਪਣੇ ਡੇਰੇ ਦਾ ਵੀ ਮੁਕੰਮਲ ਤਾਰਫ ਕਰਵਾ ਦਿਓ ਤਹਿਸੀਲ ਬਸਰੂਰ ਜ਼ਿਲ੍ਹਾ ਸਿਆਲਕੋਟ ਪਿੰਡ ਦਾ ਨਾਂ ਗੁਲਚੰਦਰ ਸਿਆਲਕੋਟ ਢੂਰੇ ਵਾਲੇ ਚੌਂਕ ਤੋਂ ਰੋਡ ਹੁੰਦਾ ਸਿੱਧਾ ਮਰਾਹਿਕੇ ਮਰਾਹਿਕਿਆਂ ਤੋਂ 1.5-2 ਕਿਲੋਮੀਟਰ ਤੇ ਪਿੰਡ ਗੁਲਚੰਦਰ ਠੀਕ ਹੈ ਜਿਹੜੇ ਭਰਾ ਜ਼ਫਰਵਾਲ ਨਾਰਵਾਲ ਸ਼ਕਰਗੜ੍ਹ ਲੂਣਾ ਚਾਹੁੰਦੇ ਨੇ ਉਹ ਜ਼ਫਰਵਾਲ ਤੋਂ ਕਿੰਗਰੇ ਰੋਡ ਤੇ ਨਾ ਕਿੰਗਰੇ ਤੋਂ ਅੱਗੇ ਮਰਾਹਿਕੇ ਨੇ ਮਰਾਹਿਕਿਆਂ ਤੋਂ 1.5-2 ਕਿਲੋਮੀਟਰ ਤੇ ਪਿੰਡ ਗੁਲਚੰਦਰ ਜੀ ਬਿਹਤਰ ਹੋ ਗਿਆ ਬਾਈ ਫਰਾਜ ਕੱਲ ਗਾਂਵ ਆਇਆ ਹਨਾ ਇਹ ਗਾਵਾਂ ਰਾਤੀ ਆਉਂਦੀਆਂ ਨੇ ਕੋਈ 12-1 ਹੋਈ ਇਹਨਾਂ ਕੱਲ ਗਾਵਾਂ 4-5 ਹੈ ਹਨ ਉਹ ਸੇਲ ਹੋ ਗਈਆਂ ਨੇ ਕਈਆਂ ਭਰਾਵਾਂ ਨੂੰ ਮੈਂ ਵੀਡੀਓ ਵੀ ਘੱਲੀ ਜਾਂਦੇ ਹਾਂ ਚਲੋ ਸੁਬਾਹ ਵੀਡੀਓ ਤੇ ਲਾਓ ਤੇ ਫਿਰ ਉਹਨਾਂ ਵਿੱਚ ਕੋਈ ਗਾਂ ਵੀ ਨਹੀਂ ਕੋਲ ਰਹੀ ਠੀਕ ਹੈ ਹਾਂ ਤੇ ਇਹ ਤੇ ਤੁਹਾਡਾ ਮਿਹਨਤ ਤੋਂ ਤੈ ਤੂੰ ਪਿਛਲੀ ਵਾਰੀ ਆਖਿਆ ਸੀ ਕਿ ਮਾਲਕ ਸਾਹਿਬ ਕੀ ਹੋ ਗਿਆ ਉਹ ਗਾਈਆਂ ਕਿੱਥੇ ਗਈਆਂ ਨੇ ਕਿਹਾ ਸੀ ਕਿਹਾ ਸੀ ਨਾ ਜੀ ਜੀ ਮੈਂ ਚਲੋ ਤੁਹਾਨੂੰ ਯਾਨੀ ਕਿ ਬ੍ਰਾਂਡ ਆ ਗਏ ਨਾ ਅੱਜ ਆ ਗਏ ਚਲੋ ਮਿਕਸ ਕੰਮ ਜ਼ਰਾ ਕਰਿਆ ਕਰੋ ਫੁੱਲ ਬ੍ਰਾਂਡ ਵੀ ਨਾ ਲਹਾਇਆ ਕਰੋ ਆਓ ਜੀ ਭਾਈ ਵੈਸ ਸਾਹਿਬ ਮਾਸ਼ਾਅੱਲਾ ਜੀ ਵੈਡ ਨੰਬਰ 1 ਆ ਗਈ ਹੈ ਟੋਰਿਓ ਭਾਈਆ ਵੈਸਲ ਕੀ ਜੀ ਜੀ ਭਾਈ ਰਹਿਮਾਨ ਸਾਹਿਬ ਕਿੰਨਵਾਂ ਸੁਆ ਜੀ ਦਾ ਸੋਵਾ ਦੂਸਰਾ ਸੋਹਣਾ 4 ਨੇ ਅੱਜ 4 ਗੱਬਰ ਨੇ ਮਾਸ਼ਾਅੱਲਾ ਜੀ ਨੰਬਰ ਆ ਗਈ ਇੱਕ ਤੇ ਕ੍ਰਾਸ ਬਰੀਡ ਹੈ ਪੁੱਠਾ ਵੀ ਦੋਸਤਾਂ ਵੇਖ ਲੈਣਾ ਹੈ ਵੀ ਸਿਹਤਮੰਦ ਹੈ ਸੋਵਾ ਦੂਸਰਾ ਦੱਸਿਆ ਹੈ ਦਿਨ ਕਿੰਨੇ ਕੁ ਲੈ ਰਹੀ ਹੈ ਮਲਕ ਸਾਹਿਬ ਬਾਈ ਸਾਹਿਬ ਦਿਨ 6-7 ਕੱਢਦੀ ਦਿਨ ਤਕਰੀਬਨ 7 ਕੁ ਲੈਂਦੀ ਹੈ ਬਈ ਬਾਈ ਅਬੈ ਐਸੇ ਤੇ ਜ਼ਰਾ ਸਿੱਧੀ ਕਰਨੀ ਹੈ ਨਸਲ ਕੀ ਜਦੀ ਖਿਲਾ ਰਹੇ ਬਾਈ ਜ਼ਰਾ ਫਰੀਜ਼ੀਅਨ ਤੇ ਚੋਲਸਤਾਨੀ ਕ੍ਰਾਸ ਹੈ ਸ਼ਰਾਫਾ ਚੈੱਕ ਕਰਵਾ ਲਓ ਜੇ ਕਰਵਾਉਣੀ ਹੈ ਤੇ ਕਾਲੇ ਥਣ ਲੱਗੇ ਨੇ ਮਾਸ਼ਾਅੱਲਾ ਜੀ ਚੈੱਕ ਕਰ ਲਓ ਮਾਸ਼ਾਅੱਲਾ ਜੀ ਠੀਕ ਬਿਹਤਰ ਹੋ ਗਿਆ ਫਰੀਜ਼ੀਅਨ ਤੇ ਚੁਲਸਤਾਨੀ ਦੱਸੀ ਜੇ ਦਿਨ ਤਕਰੀਬਨ 6-7 ਦੱਸੇ ਨੇ ਸੁਬਾਹ ਦੂਸਰਾ ਸੋਹਣਾ ਫਰੀਜ਼ੀਅਨ ਤੇ ਚੁਲਸਤਾਨੀ ਕ੍ਰਾਸ ਬਰੀਡ ਹੈ ਵੀ ਸਿਹਤਮੰਦ ਦੇ ਬਾਈ ਖਿਲਾਰੇ ਉੱਥੇ ਜ਼ਰਾ ਹਾਈਟ ਵੇਖ ਲੈਣੀ ਮਾਸ਼ਾਅੱਲਾ ਜੀ ਬਾਡੀ ਸਕੋਰ ਚੰਗਾ ਵੇ ਚਿਹਰਾ ਵੀ ਦੋਸਤਾਂ ਚੈੱਕ ਕਰਵਾ ਦਿੰਦੇ ਹਾਂ ਹਲਕਾ ਜਿਹਾ ਬਾਈ ਟੁਰ ਕੇ ਲੈ ਚੱਲੋ ਜੀ ਅਤੇ ਗਰਮੀਆਂ ਦਾ ਤੋਹਫਾ ਗਰਮੀ ਇਨਸ਼ਾਅੱਲਾ ਨਹੀਂ ਕਰੇਦੀ ਅਤੇ ਜਿਹੜਾ ਦੁੱਧ ਹੈ ਉਹ ਵੀ ਫੈਟ ਵਾਲਾ ਹੋਏਗਾ
ਔਰ ਕੱਚੀ ਹੈ ਫਿਲਹਾਲ। ਪੁੱਠਾ ਵੀ ਦੋਸਤਾਂ ਵੇਖ ਲੈਣਾ ਮਾਸ਼ਾਅੱਲਾ ਜੀ, ਗਾਂ ਦੀ ਗਾਂ ਵੇ ਮਾਈ ਦੀ ਮੱਝ ਜੀ। ਭਾਈ ਰਹਿਮਾਨ ਸਾਹਿਬ ਕੀ ਰੇਟ ਹੈ ਜੀ ਵੈੜ ਨੰਬਰ ਇੱਕ ਦਾ? ਸੋਹਣਾ ਜਿਹਾ ਸੋਹਣਾ ਜਿਹਾ ਖੜਾਕ ਵਾਲਾ 2,90,000 ਲਿਆਓ ਭਾਈ, ਕੱਢ ਹੋ ਗਏ ਦੂਸਰੀ। ਮਾਸ਼ਾਅੱਲਾ ਜੀ ਨੰਬਰ ਇੱਕ ਤੇ ਚੈੱਕ ਕਰਵਾਈਏ ਕੀਮਤ ਡਿਮਾਂਡ 2,90,000। ਅੱਗੇ ਆ ਗਈ ਹੈ ਜੀ ਨੰਬਰ ਦੋ ਤੇ, ਅਭੀ ਗੱਬਣ ਨੇ, ਚਾਰ ਨੇ, ਚਵੇਂ ਗੱਬਣ ਨੇ ਮਾਸ਼ਾਅੱਲਾ ਜੀ। ਭਾਈ ਅਬੈ ਅਸਲ ਕੀ ਜੀ ਟੋਰ ਕੇ ਲਿਆਉਣੀ ਹੈ ਜੀ? ਭਾਈ ਰਹਿਮਾਨ ਸਾਹਿਬ ਕਿਨਵਾਂ ਸੁਆ ਜੀ ਦਾ ਸੁਆ? ਦੂਸਰਾ ਨੇ ਸੁਣਾ ਮਾਸ਼ਾਅੱਲਾ ਜੀ, ਥਾਣ ਵੀ ਸੋਹਣੇ ਮੁੱਠੀ ਲੱਗੇ ਨੇ। ਕੈਮਰੇ ਤੋਂ ਜ਼ਰਾ ਡਰਦੀ ਹੈ ਵੀ ਕ੍ਰਾਸ ਬਰੀਡ ਕੱਚੀ ਹੈ ਫਿਲਹਾਲ। ਦਿਨ ਕਿੰਨੇ ਕੁ ਲੈ ਰਹੀ ਹੈ? ਅੱਛਾ ਤਕਰੀਬਨ 9 ਕੁ ਦਿਨ, ਜਿਹੜੇ ਦਿਨ ਦੱਸੀ ਦੇ ਨੇ ਕੋਈ 2-4 ਦਿਨ ਉੱਤੇ ਥੱਲੇ ਹੋ ਸਕਦੇ ਨੇ। ਇਹ ਚੱਕਰ ਹੋ ਮਾਸ਼ਾਅੱਲਾ ਜੀ, ਜਗ੍ਹਾ ਵਾਲੇ ਕਾਫੀ ਹੈ, ਛੇ ਦੰਦ ਠੀਕ ਹੈ ਮਾਸ਼ਾਅੱਲਾ ਜੀ ਠੀਕ ਹੈ। ਸ਼ਰਾਫਤ ਤੁਸੀਂ ਚੈੱਕ ਕਰਵਾਈ ਲਈ ਹੈ ਸੌ ਵੇ ਭੋਲੀ ਵੀ ਬੜੀ ਹੈ ਵੱਛੀ ਛਿੱਗੀ ਹੈ ਮਾਸ਼ਾਅੱਲਾ ਜੀ ਹਾਂਜੀ ਠੀਕ ਹੈ ਚਮਕ ਵੱਛੀ ਦੀ ਤੇ ਪਾਲ ਵੇਖੋ ਚੰਗਾ ਚੋੜਾ ਮੱਝਾਂ ਦਾ ਰੱਖਾ ਪੁੱਠਾ ਦੋ ਮਾਸ਼ਾਅੱਲਾ ਜੀ। ਬਾਈ ਇੱਥੇ ਜ਼ਰਾ ਲੰਮੀ ਕਰਿਓ, ਨਸਲ ਕੀ ਜੀ ਭਾਈ ਰਹਿਮਾਨ ਸਾਹਿਬ ਦੀ? ਸਾਹੀਵਾਲ ਤੇ ਫਰੀਜ਼ੀਅਨ ਕ੍ਰਾਸ ਹੈ ਮਾਸ਼ਾਅੱਲਾ ਜੀ, ਕ੍ਰਾਸ ਬਰੀਡ ਹੈ, ਗਰਮੀ ਇਨਸ਼ਾਅੱਲਾ ਨਹੀਂ ਕਰੇਗੀ, ਜਿਹੜਾ ਦੁੱਧ ਹੈ ਉਹ ਵੀ ਫੈਟ ਵਾਲਾ ਹੋਏਦਾ ਹੈ ਵੀ ਛਿੱਗੀ ਹੈ, ਬਾਡੀ ਸਕੋਰ ਚੰਗਾ ਹੋਵੇ। ਸੁਬਾਹ ਦੂਸਰਾ ਸੋਣਾ, ਦਿਨ ਤਕਰੀਬਨ ਭਾਈ ਇਹਨਾਂ ਦੱਸੇ ਨੇ 9 ਕੁ। ਲੈ ਚਲੋ ਭਾਈ ਜਾਨ ਥਾਨ ਦੋਸਤਾਂ ਨੂੰ ਫਿਰ ਚੈੱਕ ਕਰਵਾ ਦਿੰਦੇ ਹਾਂ। ਅਲਗਾ ਜਾ ਭਾਈ ਬਸ ਟੋਰ ਕੇ ਲੈ ਚਲੋ, ਸੋਹਣੇ ਮੁੱਠੀ ਥਾਨ ਲੱਗੇ ਨੇ ਮਾਸ਼ਾਅੱਲਾ ਜੀ ਜੀ ਬਿਹਤਰ ਹੋ ਗਿਆ, ਸੇਮ ਇੱਕ ਹੀ ਕਲਰ ਵਿੱਚ ਹੈ ਵੀ ਸਿਹਤਮੰਦ ਹੈ। ਪੁੱਠਾ ਦੋਸਤਾਂ ਫਿਰ ਵੇਖ ਲੈਣਾ ਵੇ, ਟੋਰ ਵੀ ਦੋਸਤਾਂ ਚੈੱਕ ਕਰਵਾ ਦਿੰਦੇ ਹਾਂ। ਬਿਲਕੁਲ ਜੀ ਬੰਨੋ ਭਾਈ ਜਾਨ ਅੱਗੂ ਤੁਸੀਂ ਲਿਆਓ ਨੰਬਰ 3 ਵਾਲੀ ਜੀ। ਭਾਈ ਰਹਿਮਾਨ ਸਾਹਿਬ ਕੀ ਰੇਟ ਹੈ ਜੀ ਵੈੜ ਨੰਬਰ 2 ਦਾ? 2,60,000 ਜੀ ਬਿਹਤਰ ਹੋ ਗਿਆ। ਫਰੀਜ਼ੀਅਨ ਤੇ ਸਾਹੀਵਾਲ ਕ੍ਰਾਸ ਹੈ, ਕੀਮਤ ਡਿਮਾਂਡ 2,60,000। ਇਹਨੂੰ ਨੰਬਰ 4 ਤੇ ਚੈੱਕ ਕਰਵਾਇਓ, ਇਹ ਲਿਆਓ ਨੰਬਰ 3 ਤੇ। ਇਹ ਆ ਗਈ ਮਾਸ਼ਾਅੱਲਾ ਜੀ ਨੰਬਰ 3 ਤੇ, ਇਹ ਵੀ ਸ਼ਾਨਦਾਰ ਚੀਜ਼ ਹੈ, ਹੁਸਨ ਵੇਖਣਾ, ਕੁਆਲਿਟੀ ਚੈੱਕ ਕਰਨੀ ਮਾਸ਼ਾਅੱਲਾ ਜੀ। ਅਸਲੀ ਤੇ ਨਸਲੀ ਜਾਨਵਰ ਹੈ, ਕਿਨਵਾਂ ਸੁਆ ਜੀ ਇਹਦਾ? ਪ੍ਰਿੰਟ ਦੀ ਸ਼ਾਈਨਿੰਗ ਚਮਕ ਵੀ ਚੰਗੀ ਹੈ, ਹੈ ਵੀ ਸਿਹਤਮੰਦ ਹੈ, ਕਾਲੇ ਥਣ ਲੱਗੇ ਨੇ ਮਾਸ਼ਾਅੱਲਾ ਜੀ। ਟੋਰ ਵੀ ਦੋਸਤਾਂ ਵੇਖਣੀ ਹੈ, ਸੁਆ ਦੂਸਰਾ ਸੋਹਣਾ, ਲੰਮੀ ਟੋਰ ਕੇ ਲਿਆ ਬਾਈ ਜ਼ਰਾ। ਦਿਨ ਕਿੰਨੀ ਕੁ ਲੈ ਰਹੀ ਹੈ? ਇਹ ਵੀ ਤਕਰੀਬਨ 8-9 ਦਿਨ ਦਿੰਦੀ ਹੈ ਭਾਈ, ਇੱਥੇ ਖਿਲਾ ਰਹੇ ਜ਼ਰਾ ਮਾਸ਼ਾਅੱਲਾ ਜੀ। ਨਫਾਸਤ ਵੇਖ ਲੈਣੀ ਹੈ, ਖੂਬਸੂਰਤੀ ਚੈੱਕ ਕਰਨੀ ਹੈ, ਸ਼ਾਨਦਾਰ ਚੀਜ਼ ਹੈ। ਨੰਬਰ ਆ ਗਈ ਹੈ 3 ਤੇ, ਦਿਨ ਤਕਰੀਬਨ 8-9 ਲੈ ਰਹੀ ਹੈ। ਸੁਬਾਹ ਭਾਈ ਰਾਂ ਦੂਸਰਾ ਦੱਸਿਆ ਤੇ ਇਹ ਮਾਸ਼ਾਅੱਲਾ ਜੀ ਕਾਲੇ ਥਣ ਲੱਗੇ ਨੇ ਦੋਸਤਾਂ, ਥਣ ਵੀ ਚੈੱਕ ਕਰਨੇ ਭਾਈ। ਲੱਸ ਦੀ ਕਰਵਾਇਓ, ਨਸਲ ਕੀ ਜੇ ਭਾਈ ਰਹਿਮਾਨ ਸਾਹਿਬ ਦੀ? ਜਰਸੀ ਫਰੀਜ਼ੀਅਨ ਤੇ ਚੁਲਸਤਾਨੀ ਕ੍ਰਾਸ ਹੈ, ਕੁਆਲਿਟੀ ਵਾਲੀ ਚੀਜ਼ ਹੈ, ਵੀ ਸਿਹਤਮੰਦ ਹੈ ਮਾਸ਼ਾਅੱਲਾ ਜੀ, ਪੂਰੀ ਗੋਲ ਮਟੋਲ ਹੈ। ਦਿਨ ਤਕਰੀਬਨ 8-9 ਹਲਕੀ ਜੀ ਭਾਈ ਟੋਰ ਕੇ ਖੜਨੀ ਮਾਸ਼ਾਅੱਲਾ ਜੀ। ਰਵੇਲ ਵੀ ਕਾਫੀ ਹੈ, ਪ੍ਰਿੰਟ ਵੀ ਦੀ ਸ਼ਾਈਨਿੰਗ ਚਮਕ ਵੀ ਦੋਸਤਾਂ ਵੇਖ ਲੈਣੀ ਹੈ, ਬਰੀਕ ਪਸ਼ਮ ਹੈ ਤੇ ਕ੍ਰਾਸ ਬਰੀਡ ਹੈ, ਗਰਮੀਆਂ ਦਾ ਤੋਹਫਾ ਹੀ ਹੈ ਜੀ। ਇਹ ਪੁੱਠਾ ਵੀ ਦੋਸਤਾਂ ਵੇਖਣਾ ਮਾਸ਼ਾਅੱਲਾ ਜੀ, ਲਿਬਾਸ ਦੋਸਤਾਂ ਨੂੰ ਫਿਰ ਚੈੱਕ ਕਰਵਾ ਦਿੰਦੇ ਹਾਂ। ਲਿਆਓ ਜ਼ਰਾ ਪੜਤਾ ਕੇ ਭਾਈ ਅਵੈ ਸਾਹਿਬ ਠੀਕ ਹੈ, ਚੀਜ਼ ਨਜ਼ਰ ਆਉਂਦੀ ਹੈ ਵੀ ਹੈ ਵੀ ਹੁਸਨ ਅਲ ਕਿਵੀ 25 ਕਿਲੋ ਦੁੱਧ ਮਾਲਕਾਂ ਨੇ ਪਹਿਲੇ ਸੂਏ ਦਾ ਚੋਇਆ ਦੇਖੋ ਠੀਕ ਹੈ, ਹੁਣ ਸੁਬਾਹ ਦੂਸਰਾ ਵੇ, ਹੁਣ ਦੂਸਰਾ ਸੂਆ ਇਹ ਚੈੱਕ ਕਰੋ ਮਾਸ਼ਾਅੱਲਾ ਜੀ, ਸ਼ਰਾਫਤ ਵੇਖਣੀ ਹੈ ਜੀ ਭਾਈ ਅਵੈ ਸਾਹਿਬ, ਸ਼ਰਾਫਤ ਚੈੱਕ ਕਰਵਾਉਂਦੇ ਨੇ, ਪਰ ਜਗ੍ਹਾ ਵੀ ਕਾਫੀ ਹੈ। ਆ ਦੱਸਿਓ ਜ਼ਰਾ ਦੋਸਤਾਂ ਨੂੰ ਕਰਵਾਇਓ ਤਸੱਲੀ, ਇਹ ਚੈੱਕ ਕਰੋ ਮਾਸ਼ਾਅੱਲਾ ਜੀ ਠੀਕ ਹੈ, ਜਗ੍ਹਾ ਵਾਲੇ ਕਾਫੀ ਹੈ, ਬਾਡੀ ਸਕੋਰ ਵੀ ਚੰਗਾ ਵੇ, ਕ੍ਰਾਸ ਬਰੀਡ ਹੈ, ਜਰਸੀ ਫਰੀਜ਼ੀਅਨ ਤੇ ਵਿੱਚ ਚੁਲਸਤਾਨੀ ਕ੍ਰਾਸ ਜੀ। ਭਾਈ ਰਹਿਮਾਨ ਸਾਹਿਬ ਕੀ ਰੇਟ ਹੈ ਜੀ ਵੈੜ ਨੰਬਰ 3 ਦਾ? ਚੀਜ਼ ਚੰਗੀ, ਅਗਰ ਕਿਸੇ ਦੋਸਤ ਭਾਈ ਦੀ ਸਮਝ 'ਚ ਆਉਂਦੀ ਹੈ ਰੇਟ ਇਨਸ਼ਾਅੱਲਾ ਭਾਈ ਇਹਨਾਂ ਦਾ
ਮੁਨਾਸਿਬ ਹੀ ਹੋਏਗਾ। ਬਾਈ ਰਹਿਮਾਨ ਸਾਹਿਬ ਦਾ ਨੰਬਰ ਸਕਰੀਨ 'ਤੇ ਆ ਰਿਹਾ, ਦੋਸਤ ਕਾਲ ਕਰਕੇ ਰਾਬਤਾ ਕਰ ਸਕਦੇ ਨੇ ਕਿ ਬਾਈ ਲਿਆਓ ਜੀ ਨੰਬਰ 4 ਵਾਲੀ। ਅੱਗੇ ਆ ਗਈ ਮਾਸ਼ਾਅੱਲਾ ਜੀ ਨੰਬਰ 4 'ਤੇ ਅੱਜ ਦੀ ਵੀਡੀਓ ਦਾ ਬ੍ਰੈਂਡ ਹਾਈਟ ਦੋਸਤਾਂ ਵੇਖ ਲੈਣੀ, 4 ਜਾਨਵਰ ਨੇ, ਸਭ ਤੋਂ ਕਾਦਾਵਰ ਹੈ ਹੀ ਹੈ, ਹਾਈਟ ਚੰਗੀ ਮਾਸ਼ਾਅੱਲਾ ਜੀ, ਇਹ ਵੀ ਚੰਗੀ ਹੈ, ਸਿੰਗੀਆਂ ਛੋਟੀਆਂ ਨੇ, ਇਹ ਚੱਕਰ ਮਾਸ਼ਾਅੱਲਾ ਜੀ, ਜ਼ਰਾ ਦੋਸਤਾਂ ਪੂਰਾ ਸ਼ੋਅ ਕਰਨਾ ਹੈ ਜੀ। ਬਾਈ ਰਹਿਮਾਨ ਸਾਹਿਬ ਕਿੰਨਵਾਂ ਸਵਾਰੀ ਇਹਦਾ? ਪਹਿਲਨ ਪਹਿਲਵਾਨ ਪਹਿਲਾਂ ਨੇ ਮਾਸ਼ਾਅੱਲਾ ਜੀ, ਸਾਰੀਆਂ ਪਹਿਲਨ ਵੈੜਾਂ ਨੂੰ ਅੱਡਾ ਕੱਦ ਹਾਈਟ ਹੀ ਨਹੀਂ ਲੱਗੀ ਹੁੰਦੀ। ਬਾਈ ਜ਼ਰਾ ਤੋੜ ਕੇ ਸਿੱਧੀ ਕਰੋ ਸਾਨੂੰ, ਕਿੰਨੇ ਦਾਂਦੇ ਬਾਈ ਰਹਿਮਾਨ ਸਾਹਿਬ? ਹੈ 4 ਦਾਂਦੇ, ਠੀਕ ਹੈ ਮਾਸ਼ਾਅੱਲਾ ਜੀ, 4 ਦਾਂਦੇ। ਸੁਬਹਾ ਪਹਿਲਾਂ ਸੁਣਾ ਵੇ, ਪਹਿਲਨ ਹੋ ਕੇ ਮਾਸ਼ਾਅੱਲਾ ਜੀ, ਥਣ ਵੀ ਸੋਹਣੇ ਕਾਲੇ ਲੱਗੇ ਨੇ, ਇਹ ਵੀ ਸਾਊ ਹੈ ਜੀ, ਇਹ ਚੈੱਕ ਕਰੋ ਸੋਹਣੇ ਦੋਹਰੇ ਥਣ। ਦਿਨ ਕਿੰਨੇ ਲੈ ਰਹੀ ਹੈ? ਅੱਛਾ ਮਾਸ਼ਾਅੱਲਾ ਜੀ, ਜ਼ਿੰਦਾਬਾਦ। ਦਿਨ ਕਿੰਨੇ ਦੱਸੇ ਜੀ ਬਾਈ ਰਹਿਮਾਨ ਸਾਹਿਬ? ਭਾਈ ਸਾਹਿਬ ਠੀਕ ਹੈ, 5-6 ਦਿਨ ਲੈਂਦੀ ਹੈ ਭਾਈ। ਸੁਬਹਾ ਪਹਿਲਾਂ ਵੇ ਮਾਸ਼ਾਅੱਲਾ ਜੀ, ਇਹ ਵੀ 4 ਦਾਂਦੇ, ਪੁੱਠਾ ਵੀ ਦੋਸਤਾਂ ਵੇਖ ਲੈਣਾ ਵੇ, ਸਾਊ ਵੇ, ਸ਼ਰਾਫਤ ਵੀ ਦੋਸਤਾਂ ਚੈੱਕ ਕਰਾਈਏ, ਅਤੇ ਇਹ ਮਾਸ਼ਾਅੱਲਾ ਜੀ ਥਣ ਦੋਸਤਾਂ ਵੇਖਣੇ ਨੇ, ਸੋਹਣੇ ਦੋਹਰੇ ਕਾਲੇ ਥਣ ਲੱਗੇ ਨੇ ਜੀ। ਨਹੀਂ ਲੱਗਾ ਹੁੰਦਾ, ਇਹ ਚੈੱਕ ਕਰੋ ਮਾਸ਼ਾਅੱਲਾ, ਜ਼ਿੰਦਾਬਾਦ ਪਹਿਲਨ ਅਤੇ ਸਾਊ, ਇਹ ਵੀ ਚੋਗੀ ਤੇ ਪੁਸ਼ਲ ਵੇਖੋ, ਠੀਕ ਹੈ ਮਾਸ਼ਾਅੱਲਾ ਜੀ, ਪੁਸ਼ਲ ਵੀ ਦੋਸਤਾਂ ਵੇਖਣੀ ਹੈ, ਕਦ ਚੰਗਾ ਵੇ ਬਾਈ, ਜ਼ਰਾ ਪਰਤਾ ਕੇ ਲਿਆਓ ਲੰਮੀ ਟੋਰ ਕੇ, ਪੂਰਾ ਸ਼ੋਕਰ ਹੋਇਆ ਦੋਸਤਾਂ ਨੂੰ ਟੋਰ ਕੇ ਲਿਆਓ ਜ਼ਰਾ। ਹਾਈਟ ਵੇਖ ਲੈਣੀ ਹੈ ਸਾਰੀਆਂ ਪਹਿਲਨ ਵੈੜਾਂ ਦੀ, ਐਡੀ ਹਾਈਟ ਹੀ ਨਹੀਂ ਹੁੰਦੀ। ਸਭ ਤੋਂ ਵੱਡੀ ਗੱਲ ਇਹ ਵੀ 4 ਦਾਂਦੇ ਮਾਸ਼ਾਅੱਲਾ ਜੀ, ਚਿਹਰਾ ਵੀ ਦੋਸਤਾਂ ਵੇਖ ਲੈਣਾ, ਪ੍ਰਿੰਟ ਦੀ ਸ਼ਾਈਨਿੰਗ ਚਮਕ ਦੀ ਵੀ ਚੰਗੀ ਹੈ, ਕੱਦ ਵੀ ਚੰਗਾ, ਰਵੇਲ ਵੀ ਕਾਫੀ, ਸੋਹਣੇ ਦੋਹਰੇ ਥਣ ਲੱਗੇ ਨੇ। ਹਲਕਾ ਜਿਹਾ ਬਾਈ ਟੁਰ ਕੇ ਖੜਿਓ ਜ਼ਰਾ, ਠੀਕ ਹੈ ਜੀ। ਨਸਲ ਕੀ ਜੀ? ਡੱਚ ਤੇ ਚੋਲਸਤਾਨੀ ਕਰਾਸ, ਕਾਦਾਵਰ, ਪਹਿਲਵਾਨ ਪਹਿਲਨ, 4 ਦੰਦ ਮਾਸ਼ਾਅੱਲਾ ਜੀ, ਇਹ ਵੀ ਸਾਊ। ਦਿਨ ਕਿੰਨੇ ਦੱਸੇ ਨੇ ਬਾਈ ਰਹਿਮਾਨ ਸਾਹਿਬ? 5-6 ਲਿਆਓ ਬਾਈ ਪਰਤਾ ਕੇ ਜ਼ਰਾ। ਡੱਚ ਤੇ ਚੋਲਸਤਾਨੀ ਕਰਾਸ, ਕਾਦਾਵਰ, ਇਹ ਗਰਮੀਆਂ ਦਾ ਤੋਹਫਾ ਮਾਸ਼ਾਅੱਲਾ ਜੀ, ਪੂਰੀ ਸ਼ੋਅ ਪੀਸ ਚੀਜ਼ ਦੇ ਜੀ, ਮਾਸ਼ਾਅੱਲਾ ਜੀ, ਮੇਲਾ ਲੁੱਟ ਲਿਆ ਜੀ ਦਾ ਤੁਹਾਂ, ਹੈ ਚਾਰ ਦਾਂਦ ਬਿਹਤਰ ਹੋ ਗਿਆ, ਠੀਕ ਹੈ ਲਿਆਓ ਜੀ ਬਾਈ ਪਰਤਾ ਕੇ। ਡੱਚ ਤੇ ਚੋਲਸਤਾਨੀ ਗਰਾਸ ਜੀ, ਬਾਈ ਰਹਿਮਾਨ ਸਾਹਿਬ ਕੀ ਰੇਟ ਹੈ ਜੀ ਵੈੜ ਨੰਬਰ 4 ਦਾ? ਸੋਹਣਾ ਜਿਹਾ ਚਲੋ ਕੀ ਰੇਟ ਇਹਦਾ? 5,30,000 ਸਵਾ ਪੰਜ ਫਿਰ ਕਰੋ ਖੜਾ ਕੀਤਾ, ਜੇ ਫਿਰ ਵੱਡਾ ਹੀ ਖੜਾ ਕਰੋ, 5,55,000 ਕਰੋ ਸਿੱਧਾ ਸਿੱਧਾ। ਜ਼ਿੰਦਾਬਾਦ A1 ਮਾਸ਼ਾਅੱਲਾ ਜੀ, ਨੰਬਰ 4 ਤੇ ਚੈੱਕ ਕਰਵਾਈਏ ਕੀਮਤ ਡਿਮਾਂਡ, 5,55,000 6,00,000 ਰੁਪਈਏ ਦੀ ਹੈ, ਜਿੱਥੇ ਮਰਜ਼ੀ ਵੇਚੇ ਕੋਈ, ਸੋਹਣੀ ਮਾਸ਼ਾਅੱਲਾ ਜੀ, ਆਹ ਚੈੱਕ ਕਰੋ ਮਾਸ਼ਾਅੱਲਾ, ਝੋੜਾ ਇਸ ਤਰ੍ਹਾਂ ਦੀਆਂ ਸਾਰੀਆਂ ਵੈੜਾਂ ਨਹੀਂ ਹੁੰਦੀਆਂ ਜੀ ਜੀ, ਇਸ ਤਰ੍ਹਾਂ ਦੀਆਂ ਸ਼ਰਾਫਤਾਂ ਵੈੜੀਆਂ ਦੀਆਂ, ਦੇਖੋ ਇਸ ਤਰ੍ਹਾਂ ਦੇ ਥਣ, ਜ਼ਬਰਦਸਤ ਹੋ ਗਿਆ, ਸੋਹਣੀ ਚੀਜ਼ ਹੈ ਜੀ, ਕੀਮਤ 5,50,000, ਮਜ਼ੀਦ ਕੋ ਦੋਸਤਾਂ ਵਾਸਤੇ ਪੇਗਾ, ਸਸਤੀ ਲੱਭੀ ਹੈ, ਸਸਤੀ ਹੈ, ਦੇਹੜੀ ਹੈ, ਜਿੰਨੇ ਮਾਲਕਾਂ ਮੂੰਹ ਮੰਗੇ ਨੇ ਉਹਨਾਂ ਨੂੰ ਉਨੇ ਹੀ ਦਿੱਤੇ, ਠੀਕ ਹੈ, 100 ਰੁਪਈਆ ਵੀ ਨਹੀਂ ਘੱਟ ਕੀਤਾ ਮਾਸ਼ਾਅੱਲਾ, ਮੈਂ ਆਖਿਆ
ਖੁਸ਼ ਰਹਿਣ, ਉਹ ਵੀ ਖੁਸ਼ ਰਹਿਣ, ਅੱਗੋ ਜਿਹੜੇ ਦੋਸਤ ਖਰੀਦਦਾਰ ਨੇ ਉਹ ਵੀ ਖੁਸ਼ ਰਹਿਣ, ਉਹ ਵੀ ਖੁਸ਼ ਰਹਿਣ, ਉਹਨਾਂ ਨੇ ਵੀ ਉਹਨੇ ਨਹੀਂ ਦੇਣੀ ਹੈ, ਘੱਟ ਹੈ ਵੀ ਨਹੀਂ ਦੇਣੀ। ਠੀਕ ਹੈ, ਮਜ਼ੀਦ ਕੋ ਦੋਸਤਾਂ ਵਾਸਤੇ ਪੈਗਾਮ? ਪਾਕਿਸਤਾਨ ਜ਼ਿੰਦਾਬਾਦ। ਜੀ ਭਾਈ ਰਹਿਮਾਨ ਸਾਹਿਬ, ਬਹੁਤ ਸ਼ੁਕਰੀਆ, ਉਮੀਦ ਕਰਦੇ ਦੋਸਤਾਂ ਨੂੰ ਵੀਡੀਓ ਪਸੰਦ ਆਈ ਹੋਈ, ਇਜਾਜ਼ਤ ਚਾਹੁੰਦੇ ਹਾਂ, ਅੱਲਾ ਹਾਫਿਜ਼।